सत्संग जी वाहिगुरु जी का खालसा वाहिगुरु जी की फतेह। खालसा मेरो रूप है खास, खालसे में हाँ करो निवास। प्यारी सत्संग जी, ये सन पंजाबी स्कूल के बच्चे जिन्हों ने रल मिल के दशम पिता दे साजे निवाजे खालसे का जन्म दिहाड़ा विसाखी बड़े उत्साह ते चाह नाल मनाया है। इन्हां बच्चों का, इन्हां दे पेरेंट्स का, टीचर्स का, ते खास करके भाई रणधीर सिंह, भाई बलविंदर सिंह, प्रोफेसर रणजीत सिंह, ते साडे वॉलंटियर पेरेंट्स जिहड़े बच्चों नूं सिखलाई दिंदे ने हरिद्वार, इन्हां दे नाल नाल मैं धन्नवाद करांगी साहिब सिंह जिन्हें तबले ते साथ दिता, केसर सिंह, भाई रजिंदर सिंह ते समराज सिंह। साजी नवजीत सत्संग जी, जिस तरह गुरबाणी का फुरमान है, विद्या विचारी तां परोपकारी। असीं इह तां नहीं कहिंदे सी बहुत वड्डा परोपकार दा कोई काम करदे पए आ, पर वाहिगुरू जी ने सानूं अपने निमाणे जे बच्चे समझ के सानूं इह सेवा बख्शी है, जिहड़ा कि हर इतवार पिछले 20 सालां तों इन्हां छोटे छोटे बच्चों तों जिहड़े साडी आउण वाली जिहड़े खालसा पंथ दीआं नीआं ने, खालसा पंथ दा भविख ने, उन्हां नूं अपनी तुच बुद्धी दे अनुसार असीं सारियां भैणां रल के वीर रल के जो भी साडे कोल बणन दा 2-2.5 घंटे दी सेवा करदे आं। हर बच्चा पंजाबी स्कूल दे विच 6-7 साल लगांदा है। 7 साल तों बाद जदों बच्चा पंजाबी पढ़न लिखन बोलन दे लायक हो सकदा है, गुरबाणी दा थोड़ा ज्ञान रखन लग जांदा है, वह बच्चा जिहड़े तों प्रमोशन लैके जिथे जिंदगी दे विच दूसरी पढ़ाई जिथे आपां स्कूलों दे विच जाके हाई स्कूल करते हैं, फिर आप कॉलेज जाते हैं, यूनिवर्सिटी जाते हैं, धार्मिक पक्त लई जां दुनिया अपने आप नूं बहुत उच्चा उठाउण दे लई स्पिरिचुअल एजुकेशन की भी बहुत लोड़ है। असीं कोई दावा नहीं करते किसी नूं बच्चे नूं किन्ना कुछ सिखाते हैं, साड़ी एक निमाणी जी कोशिश जरूर है सारियां दी कि इन्हां बच्चों नूं कुछ जो 6-7 साल रहिंदे ने कुछ सीख के जाण। उहदे नाल नाल ही घर दा बड़ा इंपॉर्टेंट रोल है माता पिता दा, परिवार दा, कि उहनां बच्चों नूं घर किन्ना टाइम दिंदे ने। कई बच्चे जिहड़े ने इन्ना सोहना सीख जांदे ने कि पंजाबी बड़ी सोहनी बोलनी लिखनी। तुहानूं मैं वी दस्सां कि उहनां दी फ्लुएंसी जिहड़ी है 1 मिंट दे विच 130-140 शब्द जिहड़े ने रीड कर लेंदे ने, जिहड़े साडे कोल कई वड्डियां कोलों वी 1 मिंट च उन्ने शब्द नहीं पढ़े जा सकते। इहदा मतलब उह बच्चे जिहड़े ने अंडरस्टैंड करदे आ कि पढ़दे पए ने, उहनां नूं अल्फाबैट्स दा ज्ञान है, उहनां नूं मात्रा दा ज्ञान है, उहनां नूं शब्द जोड़ दा ज्ञान, उह पढ़ सकदे ने। गुरबाणी कई बच्चे जिहड़े ने उहनां ने 5 बाणियां जिहड़ियां ने सवेर दीआं, 2 बाणियां शाम दीआं कंठ कर लईआं ने। कई बच्चों ने खाली जपजी साहिब कंठ कीता, किसी ने 2 बाणियां, 3 बाणियां, किसी ने 5 पौड़ियां कीतीआं ने। साडी इक निमाणी जी कोशिश है कि उहनां बच्चों नूं कुछ वी सिखा, कोई बच्चे ज़्यादा सीख लेंदे ने इस समय दे, कोई थोड़ा सीखते हैं, कोई बच्चे जिहड़े ने बहुत सोहना पढ़ लेंदे ने, कोई मसा ही जिहड़े जोड़ जोड़ के हारी लगा मात्रा करके जदों निकलदी ग्रैजुएशन दे पढ़ते हैं। साडी इक कोशिश, साडा कोई दावा नहीं है, क्योंकि बड़ी बारी सुन नूं मिलदा लंगर हाल विच इधर उधर, देखो जी 6 साल लाते पंजाबी स्कूल विच, 7 साल बच्चों को कुछ सिखाया तो है नहीं। असीं वीरों तो भैनों हाथ जोड़ के बेनती है, असीं कोई दावा करते नहीं भी असीं कितना सिखावांगे, कोशिश जरूर करते हैं कि हर संडे बच्चे आउण, असीं आप कोशिश करते हैं कि असीं कभी एबसेंट ना होइए, असीं आप आईए, बच्चों नूं असीं माता पिता नूं हाथ जोड़ के भी बेनती करते हर इतवार बच्चों नूं लैके आया करो। भावें रैगुलर स्कूल नहीं है, क्योंकि मैं आप रैगुलर स्कूल में पढ़ाती हूँ, इसलिए मैं पता उत्थे डिसिप्लिन कायदे कानून की ने, प्रोसीजर की स्कूल में चलांदा, असीं उन्हां प्रोसीजर दे नाल ही इस पंजाबी स्कूल नूं चलाने आ। बच्चों को टार्डी नहीं होने देईदा, एबसेंट नहीं होने देईदा, उन्होंने इनसेंटिव देईदा जिदा आपां दूजे स्कूलों च देंदे आ, ताकि बच्चे जिहड़े ने उत्साह दे नाल आंदे रहन। ते अज बड़ी खुशी हो रही मैंने दसदे हुए कि 18 बच्चे जिहड़े ने उह अज ग्रैजुएट हो रहे हैं। तो मेरे उन्होंने बच्चों के गुरु नानक वाहिगुरू जी के अगे, गुरु जी के अगे ये अरदास है कि जितों ये बच्चे जड़े ने अपना जीवन का दूसरे पढ़ाइया करे, सारा कुछ करे, उच्चे उठन, गुरबाणी के नाल भी इस तरह जुड़े रहनगे, अपनी माँ बोली न जुड़े रहनगे, तो अपने विरसे भी हमेशा चेता रखे। और मैं पूरा विश्वास है कि ये बच्चे इस तरह ही करे, क्योंकि जोड़े बच्चों की नीह मजबूत हो जाए ने, वह फिर नीह कभी हिलदिया नहीं।
ਤੇ ਇਹਨਾਂ ਦੇ ਨਹੀਂ ਆ ਕਿਉਂਕਿ ਮੈਂ ਆਪਣੇ 20 ਸਾਲ ਦੇ ਐਕਸਪੀਰੀਅੰਸ ਇੱਥੇ ਵਿੱਚ ਮੈਂ ਦੱਸ ਸਕਦੀ ਹਾਂ ਕਿ ਜਿਹੜੇ ਬੱਚੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਡੇ ਨਾਲ ਵੀ ਜੁੜੇ ਪੜ੍ਹ ਕੇ ਗਏ ਨੇ ਜਦੋਂ ਵੀ ਕਦੀ ਗ੍ਰੈਜੂਏਟ ਹੋਏ ਨੇ ਅੱਜ ਤੱਕ ਵੀ ਉਹ ਜਦੋਂ ਉਹਨਾਂ ਨੂੰ ਟਾਈਮ ਲੱਗਦਾ ਹੈ ਗੁਰਦੁਆਰਾ ਸਾਹਿਬ ਆਉਂਦੇ ਨੇ ਮੱਥਾ ਟੇਕਦੇ ਨੇ ਪਾਠ ਕਰਦੇ ਨੇ ਜਿੱਥੇ ਵੀ ਜਾਂਦੇ ਨੇ ਸਾਨੂੰ ਚੰਗੀ ਤੋਂ ਚੰਗੀ ਉਹਨਾਂ ਦੀ ਕੋਈ ਸੋਚ ਜਿਹੜੀ ਮਿਲਦੀ ਹੈ ਅਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿਉਂਕਿ ਜੇ ਤੁਹਾਡੇ ਵਰਗੀ ਐਡੀ ਪਿਆਰੀ ਅਤੇ ਸਹਿਯੋਗ ਦੇਣ ਵਾਲੀ ਸੰਗਤ ਨਾ ਹੋਵੇ ਇੰਨੀ ਚੰਗੀ ਸਾਡੀ ਮੈਨੇਜਮੈਂਟ ਨਾ ਗੁਰਦੁਆਰਾ ਸਾਹਿਬ ਦੀ ਹੋਵੇ ਇੰਨੇ ਚੰਗੇ ਸਾਡੇ ਟੀਚਰਸ ਨਾ ਹੋਣ ਅਤੇ ਇਹ ਸਾਰਾ ਕੁਝ ਪੋਸੀਬਲ ਨਹੀਂ ਹੈ ਸੋ ਮੈਂ ਤਹਿ ਦਿਲ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਆਪਣਾ ਯੋਗਦਾਨ ਦਿੰਦੇ ਹੋ ਕੋਈ ਟਾਈਮ ਨਾਲ ਦਿੰਦਾ ਹੈ ਅਤੇ ਜਿਹੜੀਆਂ ਭੈਣਾਂ ਭਰਾ ਸਾਡੀ ਸੰਗਤ 'ਚ ਇਹੋ ਜਿਹੇ ਵੀ ਹੈਗੇ ਨੇ ਵੀਰ ਭੈਣਾਂ ਜਿਹੜੇ ਟਾਈਮ ਨਹੀਂ ਦੇ ਸਕਦੇ ਪਰ ਸਾਡਾ ਫਾਈਨੈਂਸ਼ੀਅਲ ਤੌਰ 'ਤੇ ਸਾਨੂੰ ਜਿਹੜੀ ਸਪੋਰਟ ਕਰਦੇ ਨੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵਾਹਿਗੁਰੂ ਕਰਦੀ ਹਾਂ ਕਿ ਇਸੇ ਤਰ੍ਹਾਂ ਤੁਸੀਂ ਸਾਨੂੰ ਸਾਰੇ ਜਣੇ ਸਾਡੇ ਇਸ ਤਰ੍ਹਾਂ ਹੌਸਲਾ ਬਣਾਉਂਦੇ ਰਹੋ ਅਤੇ ਅਸੀਂ ਇਸੇ ਤਰ੍ਹਾਂ ਇਸੇ ਸੇਵਾ ਦੇ ਵਿੱਚ ਲੱਗੇ ਰਹੀਏ ਅਤੇ ਵਾਹਿਗੁਰੂ ਸਾਨੂੰ ਸਮਰੱਥ ਬਖਸ਼ੇ ਕਿ ਸੱਚੀ ਸੁੱਚੀ ਸੇਵਾ ਨੂੰ ਅਸੀਂ ਸੱਚੀ ਸੁੱਚੀ ਸੇਵਾ ਹੀ ਸਮਝ ਕੇ ਕਰੀਏ ਕੋਈ ਮਾਣ ਵਾਲੀ ਗੱਲ ਨਹੀਂ ਕਿਉਂਕਿ ਇਹ ਤਾਂ ਉਸ ਦਾਤੇ ਦੀ ਦਾਤ ਹੈ ਉਸ ਦਾਤੇ ਨੇ ਸਾਨੂੰ ਬਖਸ਼ੀ ਹੋਈ ਹੈ ਜਦ ਤੱਕ ਉਹ ਬਖਸ਼ੇਗਾ ਅਸੀਂ ਇਹਦੀ ਸੇਵਾ ਜਿਹੜੀ ਹੈ ਸੱਚੀ ਸੁੱਚੀ ਸੇਵਾ ਨੂੰ ਇਸੇ ਤਰ੍ਹਾਂ ਪੰਥ ਦੀ ਕਰਦੇ ਰਹਾਂਗੇ ਅਤੇ ਤੁਹਾਡੇ ਸਹਿਯੋਗ ਦੀ ਸਾਨੂੰ ਹਮੇਸ਼ਾ ਹੀ ਲੋੜ ਹੈ ਇਹਦੇ ਨਾਲ ਹੀ ਨਾਲ ਥੋੜ੍ਹੀ ਜਿਹੀ ਅਨਾਊਂਸਮੈਂਟ ਇਸ ਤੋਂ ਪਹਿਲਾਂ ਕਿ ਅਸੀਂ ਬੱਚਿਆਂ ਨੂੰ ਸਰਟੀਫਿਕੇਟਸ ਦਈਏ ਅੱਜ ਜਿਹੜੇ ਬੱਚੇ ਗ੍ਰੈਜੂਏਟ ਹੋ ਰਹੇ ਨੇ ਉਹਨਾਂ ਨੂੰ ਪ੍ਰਮੋਸ਼ਨ ਦਾ ਸਰਟੀਫਿਕੇਟ ਮਿਲੇਗਾ ਨਾਲ ਨਾਲ ਉਹਦੀ ਕਲਾਸ ਪਿਕਚਰ ਹੈ ਅਤੇ ਹਰ ਬੱਚੇ ਨੂੰ $51 ਜਿਹੜੇ ਨੇ ਉਹ ਬਤੌਰੇ ਇਨਾਮ ਦਿੱਤੇ ਜਾਣਗੇ ਕੋਈ ਬ੍ਰਾਈਬ ਨਹੀਂ ਹੈ ਕੋਈ ਕੁਛ ਨਹੀਂ ਹੈ ਕਿਉਂਕਿ ਜਦੋਂ ਆਪਾਂ ਦੁਨਿਆਵੀ ਤੌਰ 'ਤੇ ਜਦੋਂ ਬੱਚਾ ਗ੍ਰੈਜੂਏਟ ਹੁੰਦਾ ਅਸੀਂ ਜ਼ਰੂਰ ਉਹਨੂੰ ਚੰਗਾ ਜਿਹਾ ਤੋਹਫਾ ਲੈ ਕੇ ਦਿੰਦੇ ਹਾਂ ਕੋਈ ਘਰ ਦੇ ਕੋਈ ਪਾਰਟੀ ਕਰਦੇ ਅਸੀਂ ਜੇ ਅੱਜ ਬੱਚੇ ਦੀ ਗ੍ਰੈਜੂਏਸ਼ਨ ਪਾਰਟੀ ਹੈ ਇਹ ਇੱਕ ਸਾਡਾ ਛੋਟਾ ਜਿਹਾ ਉਪਰਾਲਾ ਹੈ ਕਿ ਬੱਚਿਆਂ ਦਾ ਇੰਟਰਸਟ ਬਣਿਆ ਰਹਿੰਦਾ ਬੱਚੇ ਦੇ ਲੁੱਕ ਫਾਰਵਰਡ ਮੈਨੂੰ ਕਿੰਨਾ ਮਹੀਨਾ ਹੋ ਗਿਆ ਉਹਨਾਂ ਨੂੰ ਪੁੱਛਦੇ ਆਂਟੀ ਸਾਨੂੰ $51 ਮਿਲਣਗੇ ਕਿ ਨਹੀਂ ਮਿਲਣਗੇ ਇਹ ਨਹੀਂ ਹੈ ਕਿ ਉਹਨਾਂ ਦੇ ਘਰ $51 ਹੈ ਨਹੀਂ ਗਏ ਪਰ ਬੱਚਿਆਂ ਨੇ ਇੱਕ ਚਾਹ ਹੈ ਕਿ ਸਾਨੂੰ ਗੁਰੂ ਦੇ ਘਰ ਤੋਂ ਸਾਨੂੰ ਅਸੀਂ ਇੰਨੀ ਮਿਹਨਤ ਕੀਤੀ ਸਾਨੂੰ ਇਨਾਮ ਮਿਲੇਗਾ ਅਤੇ ਮੈਂ ਬਹੁਤ ਸਾਰਾ ਧੰਨਵਾਦ ਕਰਨਾ ਚਾਹਾਂਗੀ ਆਪਣੇ ਵੀਰ ਮਿੰਦਰਪਾਲ ਸਿੰਘ ਦਾ ਜਿਨ੍ਹਾਂ ਨੇ ਸਾਰੇ ਬੱਚਿਆਂ ਦੇ ਹੌਸਲਾ ਅਫਜਾਈ ਕਰਨ ਦੇ ਲਈ ਸਾਨੂੰ $1100 ਦਿੱਤਾ ਹੈ ਅਤੇ ਹਮੇਸ਼ਾ ਹੀ ਸਾਡੀ ਇਸੇ ਤਰ੍ਹਾਂ ਹੀ ਉਹ ਬੱਚਿਆਂ ਦੀ ਹੌਸਲਾ ਅਫਜਾਈ ਕਰਦੇ ਰਹਿੰਦੇ ਬਹੁਤ ਬਹੁਤ ਮਿਹਰਬਾਨੀ ਮਿੰਦਰ ਵੀਰ ਜੀ ਇਹਦੇ ਨਾਲ ਹੀ ਨਾਲ ਨੈਕਸਟ ਸੈਟਰਡੇ ਜਿਹੜਾ ਸੈਟਰਡੇ ਆ ਰਿਹਾ ਹੈ ਭਾਈ ਸੁਪੇਖ ਸ਼ਾਹਬਾਜ਼ ਸਿੰਘ ਜਿਨ੍ਹਾਂ ਸਿੰਘਾਂ ਸਿੰਘਣੀਆਂ ਦਾ ਅਸੀਂ ਧਰਮ ਦੇ ਸੀ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਹੋਏ ਉਹਨਾਂ ਦਾ ਜ਼ਿਕਰ ਅਸੀਂ ਹਰ ਅਰਦਾਸ ਦੇ ਵਿੱਚ ਕਰਦੇ ਹਾਂ ਉਹਨਾਂ ਦੇ ਉੱਤੇ ਮੂਵੀ ਬਣੀ ਹੈ ਜਿਹੜੀ ਮੂਵੀ ਨਾਜ਼ ਥੀਏਟਰ ਦੇ ਵਿੱਚ ਸੈਟਰਡੇ ਨੂੰ ਦਿਖਾਈ ਜਾਏਗੀ ਸਾਰਿਆਂ ਨੂੰ ਪਤਾ ਨਾਜ਼ ਥੀਏਟਰ ਕਿੱਥੇ ਹੈ 1 ਵਜੇ ਮੂਵੀ ਜਿਹੜੀ ਦਿਖਾਈ ਜਾਏਗੀ ਪੰਜਾਬੀ ਸਕੂਲ ਦੇ ਸਾਰੇ ਬੱਚਿਆਂ ਲਈ ਇਸ ਮੂਵੀ ਦਾ ਖਰਚਾ ਜਿਹੜਾ ਜਿਹੜੀ ਡੋਨੇਸ਼ਨ ਹੈ ਸਾਨੂੰ ਆਲਰੇਡੀ ਆ ਚੁੱਕੀ ਹੈ ਅਤੇ ਮੈਂ ਤੁਹਾਨੂੰ ਹੱਥ ਕਰਨਾ ਚਾਹਾਂਗੀ ਭੈਣ ਜੀ ਕੁਲਵੰਤ ਕੌਰ ਜ਼ੀਬਾ ਬਿਊਟੀ ਵਾਲਿਆਂ ਦਾ ਵੀਰ ਜੀ ਬਲਜਿੰਦਰ ਸਿੰਘ ਸਹਾਏ ਅਤੇ ਨਾਲ ਹੀ ਨਾਲ ਵੀਰ ਜੀ ਹਰਦੀਪ ਸਿੰਘ ਇਹਨਾਂ ਤਿੰਨਾਂ ਵੱਲੋਂ ਸਾਨੂੰ ਮਾਇਆ ਆ ਗਈ ਟਿਕਟਸ ਦੀ ਸੋ ਟਿਕਟ ਤੁਹਾਡੇ ਸਾਰੇ ਬੱਚਿਆਂ ਲਈ ਫ੍ਰੀ ਨੇ ਇਸ ਲਈ ਸਾਰੇ ਬੱਚਿਆਂ ਨੂੰ ਬੇਨਤੀ ਉਹਨਾਂ ਦੇ ਮਾਤਾ ਪਿਤਾ ਨੂੰ ਬੇਨਤੀ ਕਿ ਪਲੀਜ਼ ਬੱਚਿਆਂ ਨੂੰ ਉੱਥੇ ਤੁਸੀਂ 1:15 ਲੈ ਕੇ ਪਹੁੰਚ ਜਾਣਾ ਤਾਂ ਕਿ 1 ਵਜੇ ਮੂਵੀ ਦੇਖ ਸਕਣ ਬੱਚੇ ਅਤੇ ਇਹਨਾਂ ਦਾ ਕੋਈ ਚਾਰਜ ਨਹੀਂ ਕਿਉਂਕਿ ਇਹਨਾਂ ਦੀ ਟਿਕਟਾਂ ਆਲਰੇਡੀ ਸਾਡੇ ਕੋਲ ਆ ਚੁੱਕੀਆਂ ਨੇ ਸੋ ਦੇਰ ਇਜ਼ ਨੋ ਟਿਕਟ ਉਹਨਾਂ ਵੈਸੇ ਬੱਚਿਆਂ ਦੀ ਟਿਕਟ $5 ਹੈ ਪਰ ਕਿਸੇ ਬੱਚੇ ਨੂੰ ਟਿਕਟ ਨਹੀਂ ਲੈਣੀ ਕਿਉਂਕਿ ਤੁਹਾਡੀਆਂ ਟਿਕਟਾਂ ਆ ਚੁੱਕੀਆਂ ਨੇ ਮਾਤਾ ਪਿਤਾ ਜੀ ਹਾਂਜੀ ਜਿਹੜੇ ਲੈ ਕੇ ਜਾ ਰਹੇ ਉਹਨਾਂ ਜਿਹੜੇ ਬੱਚੇ ਪੰਜਾਬੀ ਪੜ੍ਹ ਕੇ ਜਾਂਦੇ ਨੇ ਸਕੂਲੋਂ ਜਾਂਦੇ ਨੇ ਸਾਡਾ ਟੁੱਟਦੇ ਕਦੀ ਨਹੀਂ ਹਮੇਸ਼ਾ ਜੁੜੇ ਰਹਿੰਦੇ ਨੇ ਅੱਜ ਮੈਂ ਇੱਕ ਪਿਆਰੇ ਬੱਚੇ ਦਾ ਹੋਰ ਧੰਨਵਾਦ ਕਰਨਾ ਚਾਹਾਂਗੀ ਕੈਵਨ ਸਿੰਘ ਬਰਾੜ ਦਾ ਜਿਹਨੇ ਬੜੀ ਛੋਟੀ ਉਮਰ 'ਚ ਮੇਰੇ ਖਿਆਲ 21 ਸਾਲ ਦਾ ਮਸਾ ਹੈਗਾ ਹੈ 21 ਸਾਲ ਦਾ ਹੈ ਜਿਹਨੇ ਉਹਨੇ ਆਪਣੀ ਪਹਿਲੀ ਜਿਹੜੀ ਇਹ 7-Eleven ਖਰੀਦਿਆ ਬੱਚੇ ਨੇ 3-4 ਮਹੀਨੇ ਹੋ ਗਏ ਨੇ ਅਤੇ ਉਦੋਂ ਦਾ ਮੈਨੂੰ ਕਹਿ ਰਹੇ ਸੀ ਆਂਟੀ ਮੈਂ ਬੱਚਿਆਂ ਲਈ ਕੁਛ ਲੈ ਕੇ ਆਉਣਾ ਅੱਜ ਉਹ ਸਾਰੇ ਬੱਚਿਆਂ ਦੇ ਲਈ ਡੋਨਟਸ ਅਤੇ ਦੁੱਧ ਲੈ ਕੇ ਆਇਆ ਇਹ ਨਹੀਂ ਕੋਈ ਡੋਨਟ ਅਤੇ ਦੁੱਧ ਲਿਆਇਆ ਪਰ ਮੈਨੂੰ ਮਾਣ ਇਸ ਗੱਲ ਦਾ ਹੈ ਕਿ ਜਿਹੜੇ ਆਪਣੇ ਬੱਚੇ ਜਿਹੜੇ ਨੇ ਕਿੰਨੀ ਜਿਹੜੀ ਤਰੱਕੀ ਕਰ ਰਹੇ ਨੇ ਕਿੰਨੀ ਉੱਨਤੀ ਕਰ ਰਹੇ ਨੇ ਛੋਟੀ ਉਮਰ ਦੇ ਵਿੱਚ ਵੀ ਅਤੇ ਹਮੇਸ਼ਾ ਅਰਦਾਸ ਕਰਨ ਆਉਂਦਾ ਹਮੇਸ਼ਾ ਮੱਥਾ ਟੇਕਣ ਜਾਂਦਾ ਗੁਰੂ ਘਰ ਦੇ ਨਾਲ ਜੁੜਿਆ ਅਤੇ ਸਾਡੀਆਂ ਸਾਰਿਆਂ ਦੀ ਸ਼ੁਭਕਾਮਨਾਵਾਂ ਨੇ ਵਾਹਿਗੁਰੂ ਇਹਨੂੰ ਇਸੇ ਤਰ੍ਹਾਂ ਹੀ ਤਰੱਕੀ ਬਖਸ਼ੇ ਉਹਦੇ ਨਾਲ ਹੀ ਨਾਲ IIGS ਦਾ ਕੈਂਪ 12 ਅਗਸਤ ਤੋਂ 18 ਅਗਸਤ ਤੱਕ ਹੈ ਜਿਨ੍ਹਾਂ ਬੱਚਿਆਂ ਨੇ ਕੈਂਪ ਵਿੱਚ ਜਾਣਾ ਹੋਵੇ ਥੱਲੇ ਉਹਨਾਂ ਦਾ ਸਟਾਲ ਲੱਗਿਆ
ਤੁਸੀਂ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਮਈ 13 ਨੂੰ ਮਦਰਸ ਡੇ ਹੈ, ਉਸ ਦਿਨ ਮਾਤਾ ਖੀਵੀ ਫੂਡ ਡਰਾਈਵ ਜਿਹੜੀ ਹੋਏਗੀ, ਤੁਸੀਂ ਡਰਾਈਵ ਜਿਹੜਾ ਫੂਡ ਲਿਆ ਸਕਦੇ ਹੋ, ਕੈਨ ਫੂਡ ਲਿਆ ਸਕਦੇ ਹੋ, ਸੀਰੀਅਲ ਲਿਆ ਸਕਦੇ ਹੋ, ਪਰ ਕੋਈ ਪੈਰਿਸ਼ੇਬਲ ਗੁੜ ਨਾ ਲਿਆਉਣਾ ਕਿਉਂਕਿ ਫੂਡ ਖਰਾਬ ਹੋ ਜਾਂਦਾ ਹੈ। ਟਿਨ ਫੂਡ ਲਿਆ ਸਕਦੇ ਹੋ, ਪਲੱਸ ਪਲੀਜ਼ ਜਦੋਂ ਟਿਨ ਫੂਡ ਲਓਗੇ ਡੇਟ ਜ਼ਰੂਰ ਦੇਖ ਲੈਣ ਕਿ ਖਰਾਬ ਨਾ ਹੋਵੇ ਉੱਤੇ, ਕਿਉਂਕਿ ਕਈ ਵਾਰੀ ਐਕਸਪਾਇਰੀ ਡੇਟ ਬਹੁਤ ਛੇਤੀ ਹੁੰਦੀ ਹੈ। ਸੁੱਕੀਆਂ ਸੀਰੀਅਲ ਲਿਆ ਸਕਦੇ ਹੋ, ਬ੍ਰੈਡ ਨਹੀਂ ਲਿਆਉਣੀ, ਪਾਸਤਾ ਲਿਆ ਸਕਦੇ ਹੋ, ਜੋ ਤੁਸੀਂ ਠੀਕ ਚੀਜ਼ ਸਮਝਦੇ ਵੀ ਟੁੱਟਣ ਵਾਲੀ ਕੋਈ ਚੀਜ਼ ਨਹੀਂ ਹੈਗੀ ਅਤੇ ਖਰਾਬ ਹੋਣ ਵਾਲੀ ਉਹ ਤੁਸੀਂ ਲਿਆ ਸਕਦੇ ਹੋ। ਇਹਦੇ ਨਾਲ ਨਾਲ ਮੈਂ ਉਹਨਾਂ ਬੱਚਿਆਂ ਦੇ ਧੰਨਵਾਦ ਕਰਾਂਗੀ ਜਿਹੜੇ ਕਨਵੈਨਸ਼ਨ ਸੈਂਟਰ 'ਤੇ ਦੋ ਹਫ਼ਤੇ ਪਿੱਛੇ ਗੈਸ ਉਹਨਾਂ ਜਾ ਕੇ ਸ਼ਬਦ ਵੀ ਕੀਤਾ ਸੀ ਅਤੇ ਨਾਲ ਹੀ ਪ੍ਰੋਸੈਸ਼ਨ ਵਿੱਚ ਪਾਰਟ ਲਿਆ ਸੀ। ਉਸ ਤੋਂ ਪਹਿਲੇ 24 ਮਾਰਚ ਨੂੰ 30 ਬੱਚਿਆਂ ਨੇ ਹੇਮਕੁੰਡ ਪ੍ਰੈਸ ਦੇ ਵਿੱਚ ਜਿਹੜਾ ਪਾਰਟੀਸਪੇਟ ਕੀਤਾ ਸੀ, ਔਰ ਬੱਚਿਆਂ ਨੇ ਬਹੁਤ ਸੋਹਣਾ ਜਿਹੜਾ ਸਪੀਚਿਸ ਕੀਤੀਆਂ ਸੀਗੀਆਂ, ਉਹਨਾਂ ਸਾਰਿਆਂ ਦਾ, ਪੇਰੈਂਟਸ ਦਾ, ਟੀਚਰਸ ਦਾ, ਸਾਰਿਆਂ ਦਾ ਧੰਨਵਾਦ। ਹੁਣ ਉਹ ਬੱਚੇ ਜਿਹੜੇ ਅੱਜ ਗ੍ਰੈਜੂਏਟ ਹੋ ਰਹੇ ਨੇ, ਮੈਂ ਰਜਿੰਦਰ ਵੀਰ ਜੀ ਨੂੰ ਬੇਨਤੀ ਕਰਾਂਗੀ ਉਹ ਸਟੇਜ 'ਤੇ ਆ ਕੇ ਉਹਨਾਂ ਦੇ ਨਾਮ ਬੋਲਣ, ਅਤੇ ਨਾਲ ਹੀ ਨਾਲ ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਭਾਈ ਸੀਤਲ ਸਿੰਘ ਨੂੰ ਬੇਨਤੀ ਕਰਾਂਗੀ ਕਿ ਉਹ ਆ ਕੇ ਬੱਚਿਆਂ ਨੂੰ ਜਿਹੜੇ ਨੇ ਸਰਟੀਫਿਕੇਟ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।